दोस्तों देखो आम आदमी पार्टी अन्ना हजारे मूवमेंट चो जदों निकली सीगी ते उन्होंने सब तो वड्डी गल कीती सी सादगी दी इस देश दी राजनीति विच और उन्होंने कहा सी कि अगर सानू मौका मिलदा असीं किदां दा बदलाव लैके आवांगे जिहदे नाल रवायती पार्टियां तो जिहड़े लोग तंग आए हुए उन्हां दे हंकड़ तो उन्हां दी बुरशागर्दी तो उन्हां दे भ्रिष्ट तरीकियां तो असीं इक नवा मॉडल पेश करांगे देश दी राजनीति विच। लोगों ने विश्वास किया, पहला दिल्ली सरकार बनाई, पहला तो इन्होंने सब कुछ उत्थे तोड़िया, सरकारी घर लिया बहुत वड्डा, जेड प्लस सिक्योरिटी लई गड्डियां मोटर का अमला वगैरा वगैरा, और कितने जहाज विच जाना ते मतलब ऑर्डिनरी पैसेंजर वांगू नहीं जाना, जहाज ही चार्टर कर लेना। चलो उस नूं छड्ड दिंदे आपां, गल पंजाब ते आ गई। पंजाब दे विच वी लोगों ने भरोसा करके इन्हां नूं एक मौका दिता। हुण एक बार गौर नाल निरपक्षता नाल बिलकुल एक बार झात मार के देखोगे पिछले छह महीनों के इन्हों के चुने हुए नुमाइंदा का कंडक्ट की हैगा। तुसी वह जोड़े बाजरे का कंडक्ट देख लिया किस तरह नाल एक वाइस चांसलर नाल इन्हों का जिहड़ा रवैया सीगा, भावें सौ बार वह वाइस चांसलर गलत होवे काम ना करता होवे पर किसी नूं मतलब बदकलामी करनी उन्हूं धक्के नाल लटा देना, पहला तो वह उदाहरण आया तुहाडे सामने। उस तों बाद हुण रिपीटेडली जलंधर के एम एल ए जिहड़े ने पहला इन्होंने पिछे जे एक जलंधर का मैं तो नाम भी नहीं बहुत चेते अनुराग के अनुरंगल, इस बंदे ने पहला डीसी दे नाल मिसबिहेव किया जलंधर वालिया नाल सारी एडमिनिस्ट्रेशन नाल, ते फिर जदों लोगों ने जुत्ती ला ली ते सोशल मीडिया के उत्ते कंडेमनेशन हुई ते फिर उसे डीसी को जाके इन्होंने माफी मंगी। आ दो दिन पहला रात नूं जाके एक किसी प्रॉपर्टी डिस्प्यूट विच दखल दे के दो इन्हां दे एमएलए जा वड़े, शायद एक रमन अरोड़ा सीगा ते एक उही अंगुराल अशद और नाम अपने नाल हमैती लेके जाके पहला डीसीपी दे गल पे उहदे नाल थप्पड़ो थप्पड़ी होए जुत्तीओ जित्ती होए, और उस तों बाद अपनी एमएलआर जिहड़ी मेडिकल लीगो रिपोर्ट है उसनूं ठीक करवाउण वास्ते कि साडे हक विच बण जाए जिदां बाकी पार्टियां दे लोक बणाउंदे ने छब्बियां चौबियां झूठियां। फिर उत्थे लेडी डॉक्टर दे जाके गल पे, डॉक्टर हरलीन कौर अशद उहदा नाम, वह भी तुसी ऑडियो वीडियो सब कुछ तुहाडे सामने आ गया किस तरह 15-20 बंदे उहदे घर दफ्तर च वड़ जांदे ने, इन्हां ने वेंडलाइज किया हॉस्पिटल नूं, भनतोड़ कीती, और फिर अगले दिन बड़े सोहणे सारी एडमिनिस्ट्रेशन नाल बह के माफी भी मंग ली उस गल दी। कल शायद बाबा फरीद जी का एक समागम चल रहा सी फरीदकोट च, उत्थे एमएलए साहब की धर्मपत्नी अखे जी सानू वीवीआईपी सीट नहीं दित्ती। वीवीआईपी मतलब जिहड़े बंदे आम आदमी दे दी गल करदे करदे सीधा वीवीआईपी दे उत्ते, वीआईपी भी नहीं वीवीआईपी दे दा दर्जा चाहुंदे ने, और उत्थे उन्होंने डीसी दे नाल बदकलाम कीती। एमएलए ने या शायद उहदी धर्मपत्नी ने डीसी जिहड़ी उत्थे औरत लगी हुई एक आईएएस ऑफिसर, मेरे उहदा नाम भी नहीं मैनूं पता उन्हां दा, फिर उहदे नाल बदकलामी कीती। फिर उस डीसी ने कंप्लेंट कीती जिहड़ी आईएएस ऑफिसर एसोसीएशन है जिहदे मिस्टर वेन्यू गोपाल जिहड़े प्रिंसिपल सैकटरी है चीफ मिनिस्टर दे, उन्होंने तस्दीक किया कि साडे को कंप्लेंट आई हुई है। तो मैं पुछना चाहना वा कि एमएलए बन गए हो कि खुदा बन गए हो, तुसी तां ऐ बिहेव कर रहे जिदा सारा पंजाब मतलब तुसी कोई जिदा कोई तुहानू डिक्टेटर बनाता गया हुंदा ते बाकी सारे एवें तुरे फिरदे ने। इह तां सिर्फ दो तीन उदाहरण दित्ते एमएलएआं दे, होर इन्हां दे एमएलएआं दे बहुत उदाहरण ने। मतलब एमएलए एक बनता सारा टब्बर ही एमएलए बन जाता वा, एक मंत्री साहब ने उन्हां नाम नहीं दस रहे भगवंत मान, एक मंत्री साहब ने होर नहीं देखा कुछ तो उन्होंने एक अपने शायद भरा दे सहुरे नूं भर्ती कर लिया अपने डिपार्टमेंट विच, एक खरे अपनी मासी दे मुंडे नूं या लड़की नूं अपने डिपार्टमेंट विच जॉब दे दित्ती। वह जिहड़े बेचारे जॉब्स मंगदे फिरदे ने टैंकियां ते चढ़े हुए ने, संगरूर कुट खांदे फिरदे ने, वह मीत हेयर दे घर बहुत बुरी तरह कुट्टिया, एक बॉटनी दा पीएचडी दा मुंडा नौजवान जोधा, वह हैंडीकैप सी पहले ही उहदी इक लत्त खराब है, फिर उहदे डांगा मार के खरे बांह क्यों हाथ तोड़ दिता। यार ये आम आदमी पार्टी ने पंजाब दे विच तब्दीली लेके आउणे कदी भी नहीं मेरे वीरो, कदी भी नहीं। ठीक है इन्हां नूं आपां नूं धोखा दे के इन्हां ने वोटां लै लईआं ने, राज भाग भी बना लिया वा, और इन्हां दा कंडक्ट देख लो तुसीं, साडे चीफ मिनिस्टर साहब जिन्नी मर्जी सफाइयां देई जाण, जो फ्रैंकफर्ट एयरपोर्ट दे उत्ते होया उहदे च इह शराब पीती विच फड़े गए ने, याद होवे ना बंदा कदी पहला बहुत उहदा अच्छा कंडक्ट है जी, वह बिल्कुल कदी उहने कदी मिसबिहेव नहीं कीता, ते एक वारी हो गया जी चलो लोगों ने कहना सी कोई गल नहीं की शायद गलती ना हो गया या हो सकता झूठ भी होवे, ये झूठ नहीं गा ये सच है। हुण इहदे भावें सौ वारी पर्दा पाउण, और जिदा गल कीती प्रताप बाजवा ने ठीक है बीजेपी ने रिपोर्ट लैके अपने को रख ली है सिविल एविएशन मिनिस्टर कोल,
ਕਿਉਂਕਿ ਉਹਨਾਂ ਦਾ ਡਿਪਲੋਮੈਟਿਕ ਸਰਕਲਸ ਦਾ ਨਾਲ ਹੀ ਹੁੰਦੇ ਉਹਨਾਂ ਦੇ ਅਫਸਰ ਨਾਲ ਜਾਂਦੇ ਨੇ ਏਅਰਪੋਰਟ ਤੇ ਛੱਡਣ ਲਿਆਉਣ ਉਹਨਾਂ ਦੇ ਕੋਲ ਹੈਗਾ ਸਭ ਕੁਝ ਉਹ ਹੋ ਸਕਦਾ ਠੀਕ ਵਕਤ ਦੇ ਉੱਤੇ ਆਣ ਕੇ ਇਸ ਨੂੰ ਛਾਇਆ ਵੀ ਕਰਨ ਤੇ ਉਹਨਾਂ ਨੇ ਆਪਣੇ ਕੋਲ ਰੱਖ ਕੇ ਇਹਨੂੰ ਆਪਣੇ ਦਬਾਅ ਥੱਲੇ ਭਗਵੰਤ ਮਾਨ ਨੂੰ ਲੈ ਆਂਦਾ ਵਾ ਕੰਡਕਟ ਤੁਸੀਂ ਦੇਖੋ ਨਾ ਪਾਰਲੀਮੈਂਟ ਦੇ ਵਿੱਚ ਤਾਂ ਇਹਨਾਂ ਦਾ ਆਪਣਾ ਐਮਪੀ ਜਿਹੜਾ ਸੀਗਾ ਖਾਲਸਾ ਜੀ ਉਹਨਾਂ ਨੇ ਸ਼ਿਕਾਇਤ ਕੀਤੀ ਸਪੀਕਰ ਨੂੰ ਕਿ ਇਹਦੀ ਸੀਟ ਬਦਲ ਦੇ ਤੋਂ ਹਵਾੜ ਆਉਂਦੀ ਹੈ ਬਰਗਾੜੀ ਦੇ ਭੋਗ ਦੇ ਉੱਤੇ ਫੜੇ ਗਏ ਆਮ ਇੱਧਰ ਉੱਧਰ ਸੋਸ਼ਲ ਫੰਕਸ਼ਨਸ ਵਿੱਚ ਡੱਕੇ ਡੋਲੇ ਖਾਂਦੇ ਗੱਡੀਆਂ 'ਚ ਲੋਟ ਪੋਟ ਹੁੰਦੇ ਇੱਕ ਵਾਰੀ ਥੋੜੋ ਹੋਇਆ ਵਾ ਫਿਰ ਆਪਣੀ ਮਾਤਾ ਜੀ ਦਾ ਸਹੁੰ ਖਾਧੀ ਫਿਰ ਉਸ ਸਹੁੰ ਨੂੰ ਤੋੜਿਆ ਕੇਜਰੀਵਾਲ ਦੀ ਹਾਜ਼ਰੀ ਵਿੱਚ ਸਹੁੰ ਖਾਧੀ ਆ ਔਰ ਉਹਨੇ ਵੀ ਕਿਹਾ ਕਿ ਬਹੁਤ ਵੱਡਾ ਇਤਿਹਾਸਿਕ ਫੈਸਲਾ ਆ ਗਿਆ ਭਗਵੰਤ ਮਾਨ ਨੇ ਸਹੁੰ ਖਾਧੀ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਵੇਗਾ ਇਹ ਸਾਰੀਆਂ ਗੱਲਾਂ ਮੈਂ ਸਿਰਫ ਇਹਨਾਂ ਦਾ ਇੱਕ ਜਸਟ ਜਿਹੜਾ ਕੰਡਕਟ ਹੈ ਪਿਛਲੇ 6 ਮਹੀਨਿਆਂ ਦਾ ਉਹ ਤੁਹਾਡੀ ਕਚਹਿਰੀ ਵਿੱਚ ਰੱਖ ਗਿਆ ਕੀ ਫਰਕ ਹੈ ਜੀ ਇਦਾਂ ਤਾਂ ਮੇਰੇ ਖਿਆਲ ਆਈ ਡੋ ਨਾਟ ਰਿਮੈਂਬਰ ਐਨੀ ਕਾਂਗਰਸ ਲੀਡਰ ਬੀਂਗ ਡਰੰਕ ਇਨ ਪਬਲਿਕ ਡੋਮੇਨ ਮੈਨੂੰ ਨਹੀਂ ਲੱਗਦਾ ਕਿਸੇ ਕਾਂਗਰਸ ਜਾਂ ਅਕਾਲੀ ਦਲ ਦੇ ਲੀਡਰਾਂ ਦੇ ਘਰ ਵਾਲੀਆਂ ਨੇ ਜਾਂ ਉਹਦੇ ਬੱਚਿਆਂ ਨੇ ਜਾ ਕੇ ਅਫਸਰਾਂ ਦੀ ਤੋਹੀਨ ਕੀਤੀ ਉਹਨਾਂ ਦੀ ਬੇਇੱਜ਼ਤੀ ਕੀਤੀ ਹੋਵੇ ਠੀਕ ਆ ਜਦੋਂ ਕੋਈ ਸੱਤਾ 'ਚ ਆ ਜਾਂਦੇ ਨੇ ਉਹਨਾਂ ਦਾ ਸੱਤਾ ਸਿਰ ਨੂੰ ਚੜ੍ਹਦੀ ਹੈ ਇਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੁੰਦਾ ਬਿਕੋਜ਼ ਬਹੁਤ ਜ਼ਿਆਦਾ ਤੁਹਾਡੇ ਆਲੇ ਦੁਆਲੇ ਇਸ ਤਰ੍ਹਾਂ ਦਾ ਐਲੀਮੈਂਟ ਆ ਜਾਂਦਾ ਜਿਹੜਾ ਤੁਹਾਨੂੰ ਤੁਹਾਡੀ ਹੋਮੇ ਨੂੰ ਪੱਠੇ ਪਾਉਂਦਾ ਵਾ ਸਾਡੇ ਇੱਕ ਮਿਨਿਸਟਰ ਨੇ ਉਸ ਵੇਲੇ ਜਿਹੜਾ ਡੀਐਸਪੀ ਸੀਗਾ ਉਹਦੇ ਨਾਲ ਬਦਕਲਾਮੀ ਕੀਤੀ ਟੈਲੀਫੋਨ ਦੇ ਉੱਤੇ ਉਹਦੇ ਨਾਲ ਬਹੁਤ ਮਾੜਾ ਵਤੀਰਾ ਕੀਤਾ ਗੱਲਬਾਤ ਕੀਤੀ ਹੰਕਾਰ ਵਿੱਚ ਕੀਤੀ ਕਿ ਇਹਨਾਂ ਦੇ ਐਮਐਲਏ ਨੇ ਨਹੀਂ ਕੀਤੀ ਕਿੰਨੀਆਂ ਆਡੀਓਜ਼ ਆ ਚੁੱਕੀਆਂ ਮੈਂ ਤਾਂ ਵਿੱਚੋਂ ਕਈ ਭੁੱਲ ਰਿਹਾ ਹੋਵਾਂਗਾ ਇਹਨਾਂ ਦੇ ਹੁਣੇ ਆਡੀਓ ਆਈ ਹੈ ਇੱਕ ਵੀਡੀਓ ਆਈ ਹੈ ਜਿਹੜਾ ਜਲੰਧਰ ਵਾਲਾ ਐਮਐਲਏ ਉਹ ਲੇਡੀ ਡਾਕਟਰ ਨਾਲ ਕਿੱਦਾਂ ਗੱਲ ਕਰ ਰਿਹਾ ਹੈਗਾ ਵਾ ਕਿ ਉਸ ਕਾਂਗਰਸ ਦੇ ਮਿਨਿਸਟਰ ਨਾਲ ਉਹਨੂੰ ਘੱਟ ਗੱਲ ਕਰ ਰਿਹਾ ਹੈਗਾ ਵਾ ਸੋ ਮੈਂ ਤਾਂ ਤੁਹਾਨੂੰ ਸਿਰਫ ਇਹ ਕਹਿਣਾ ਚਾਹੁੰਦਾ ਕਿ ਮੇਰੇ ਹਿਸਾਬ ਦੇ ਨਾਲ ਅਸੀਂ ਤਾਂ ਪਹਿਲਾਂ ਵੀ ਬਹੁਤ ਕਿਹਾ ਸੀਗਾ ਕਿ ਇਹ ਫਰਜ਼ੀ ਨੇ ਇਹ ਫਰਜ਼ੀ ਇਨਕਲਾਬੀ ਹੈ ਇਹਨਾਂ ਤੋਂ ਕੁਛ ਨਹੀਂ ਤਬਦੀਲ ਹੋਣਾ ਔਰ ਕੇਜਰੀਵਾਲ ਬਾਹਰ ਜਾ ਕੇ ਕੀ ਕਹਿ ਰਿਹਾ ਗੁਜਰਾਤ ਔਰ ਹਿਮਾਚਲ ਦੀਆਂ ਇਲੈਕਸ਼ਨਾਂ ਵਿੱਚ ਪਤਾ ਕੀ ਕਹਿੰਦੇ ਨੇ ਭਗਵੰਤ ਮਾਨ ਨੇ ਇਤਨਾ ਕੰਮ ਕਰ ਦਿਆ ਹੈ 75 ਸਾਲ ਮੇਂ ਨਹੀਂ ਹੁਆ ਦੇਸ਼ ਮੇਂ ਲੈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ 75 ਸਾਲਾਂ ਵਿੱਚ ਜਿਹੜਾ ਪੰਜਾਬ ਦੇ ਵਿੱਚ ਦਰਿਆਵਾਂ ਨੂੰ ਬੰਨ ਲੱਗੇ ਤੁਸੀਂ ਬੰਨ ਲੱਗੇ ਉਹ ਕੇਜਰੀਵਾਲ ਤੁਸੀਂ ਲਾਏ ਨੇ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸਮੇਤ ਸਾਡੀਆਂ ਬਿਹਤਰੀਨ ਯੂਨੀਵਰਸਿਟੀਆਂ ਖੜੀਆਂ ਕੀਤੀਆਂ ਸਾਡੇ ਪੁਰਖੇ ਲੀਡਰਾਂ ਨੇ ਉਹ ਤੁਸੀਂ ਖੜੀਆਂ ਕੀਤੀਆਂ ਨੇ ਜਿਹੜਾ ਪੀਜੀਆਈ ਵੀ ਬਣਾਇਆ ਗਿਆ ਉਹ ਅਸਲ ਵਿੱਚ ਜਦੋਂ ਜੁਆਇੰਟ ਪੰਜਾਬ ਸੀਗਾ ਉਹ ਸਾਡਾ ਬਣਾਇਆ ਹੋਇਆ ਵਾ ਭਾਖੜਾ ਬਿਆਸ ਦਾ ਜਿਹੜਾ ਡੈਮ ਬਣਿਆ ਵਾ ਉਹ ਉਸ ਵਕਤ ਪੰਜਾਬ ਦੀ ਧਰਤੀ ਤੇ ਅਸੀਂ ਬਣਾਇਆ ਸਾਡੇ ਲੀਡਰਾਂ ਤੇ ਸਾਡੇ ਆਗੂਆਂ ਤੇ ਸਾਡੀਆਂ ਸਰਕਾਰਾਂ ਨੇ ਬਣਾਈ ਇਸ ਤੋਂ ਇਲਾਵਾ ਜਿਹੜਾ ਵੱਡਾ ਨੈਟਵਰਕ ਹੈਗਾ 20,000 ਸਕੂਲ ਖੜਾ ਕੀਤਾ ਹਰ ਪਿੰਡ ਨੂੰ ਸੜਕ ਇਹ ਤਾਂ ਹੁਣ ਗੱਲਾਂ ਕਰਦੇ ਨੇ ਨਾ ਇਹ ਕਈ ਦਹਾਕੇ ਪਹਿਲਾਂ ਗੱਲ ਪਹੁੰਚੀ ਹੋਈ ਆ ਸਾਰਾ ਪ੍ਰੋਕਿਊਰਮੈਂਟ ਸਿਸਟਮ ਖੜਾ ਹੋਇਆ ਪੰਜਾਬ ਦੇ ਵਿੱਚ ਨੈਟਵਰਕ ਤੁਸੀਂ ਕੀ ਲੱਗਦਾ ਔਰ ਸਾਰਾ ਕੈਨਾਲ ਇਰੀਗੇਸ਼ਨ ਸਿਸਟਮ ਇਹ ਕੇਜਰੀਵਾਲ ਨੇ ਬਣਾਤਾ ਭਗਵੰਤ ਮਾਨ ਨੇ 6 ਮਹੀਨਿਆਂ ਵਿੱਚ ਕੀ ਕੀਤਾ ਜੀ ਸਵਾਏ ਮੁਫਤਖੋਰੀ ਤੋਂ ਬਿਜਲੀ ਦੇਤੀ ਜੀ 300 ਯੂਨਿਟ ਬਹੁਤ ਵੱਡਾ ਫੈਸਲਾ ਜੀ 200 ਯੂਨਿਟ ਤਾਂ ਪਹਿਲਾਂ ਹੀ ਗਰੀਬਾਂ ਨੂੰ ਮੁਫਤ ਜਾ ਰਹੀ ਸੀ ਪਿਛਲੀਆਂ ਸਰਕਾਰਾਂ ਵੀ ਦੇ ਰਹੀਆਂ ਸੀਗੀਆਂ ਔਰ ਫਿਰ ਆਹ ਹੁਣ ਬਚ ਗਏ ਆਪਾਂ ਸਾਰੇ ਇਹ 500 ਕਰੋੜ ਰੁਪਏ ਦੀ ਠੱਗੀ ਮਾਰਨ ਚੱਲੇ ਸੀਗੇ ਸਾਡੇ ਬਜਟ ਨਾਲ ਅਖੇ ਜੀ ਆਟਾ ਪੀਸ ਕੇ ਘਰਾਂ ਦੇ ਵਿੱਚ ਦੇਵਾਂਗੇ ਹਾਈਕੋਰਟ ਨੇ ਰੋਕ ਦਿੱਤਾ ਉਸ ਫੈਸਲੇ ਨੂੰ ਕੋਈ ਕਿਸੇ ਨੇ ਮੰਗਿਆ ਆਟਾ ਫਿਰ ਲੋਕੀ ਕਣਕ ਚਾਹੁੰਦੇ ਕਣਕ ਲੈਂਦੇ ਸੀਗੇ ਆਪਣੀ ਮਰਜ਼ੀ ਨਾਲ ਜਿੰਨਾ ਕੁ ਲੋੜ ਹੈ ਆਟਾ ਪਸਵਾ ਕੇ ਤੇ ਉਸ ਨੂੰ ਵਰਤ ਲੈਂਦੇ ਸੀ ਕਿਨੇ ਹਮ ਆਪਕੋ ਫ੍ਰੀ ਆਟਾ ਘਰੋਂ ਕੇ ਉੱਪਰ ਡਿਲੀਵਰੀ ਕਰਾਂਗੇ ਇਹ ਕਿੱਡਾ ਵੱਡਾ ਇਤਿਹਾਸਿਕ ਫੈਸਲਾ ਜੀ ਔਰ ਜਦੋਂ ਆਟਾ ਜਾਣਾ ਸੀ ਘਰਾਂ ਤੁਸੀਂ ਬਚ ਗਏ ਹੋ ਮੇਰੇ ਸਤਿਕਾਰਯੋਗ ਵੀਰੋ ਭੈਣੋ ਪੰਜਾਬ ਦੇ ਸਾਰੀ ਸੁਸਰੀ ਪੀਸ ਕੇ ਅਨਹਾਈਜੀਨਿਕ ਆਟਾ ਦੇ ਕੇ ਤੁਹਾਨੂੰ ਬਿਮਾਰ ਘਰਾਂ ਦੇ ਵਿੱਚ ਕਰਨਾ ਸੀਗਾ ਇਹ ਫੈਸਲੇ ਨੇ ਤੁਹਾਡੇ ਬਹੁਤ ਇਤਿਹਾਸਿਕ ਕਿਹੜੀਆਂ ਗਰੰਟੀਆਂ ਜੀ ਮੈਂ ਕਹਿੰਦਾ ਜੀ 1,000 ਰੁਪਇਆ ਔਰਤਾਂ ਨੂੰ ਤੁਸੀਂ ਵਾਅਦਾ ਕੀਤਾ ਨਹੀਂ ਦਿੱਤਾ ਜੇ ਦੇ ਵੀ ਦਿਓਗੇ ਕਿੱਡਾ ਕੁ ਵੱਡਾ ਇਤਿਹਾਸਿਕ ਫੈਸਲਾ ਜੀ ਇਹ ਇਤਿਹਾਸ ਕੀ ਮੰਗਦਾ ਵਾ ਕਿ ਜਿਹੜੀਆਂ ਬੇਅਦਬੀਆਂ ਦਾ ਸਾਡਾ ਇੱਥੇ ਬੇਇਨਸਾਫੀ ਹੋਈ ਆ ਤੁਸੀਂ ਉਸ ਤੇ ਐਕਸ਼ਨ ਲੈਣਾ ਸੀਗਾ ਜਿਹੜੇ ਕਿਸਾਨ ਆਤਮਹੱਤਿਆ ਕਰ ਰਹੇ ਨੇ ਚੋ 3-3, 4-4 ਲੱਖ ਰੁਪਏ ਦੇ ਕਰਜ਼ੇ ਤੁਸੀਂ ਇਹ ਦੇਖਣਾ ਸੀ ਨੀਤੀ ਬਣਾ ਕੇ ਕਿ ਇਹਨਾਂ ਨੂੰ ਕਿੱਦਾਂ ਰੋਕਿਆ ਜਾ ਸਕਦਾ ਵਾ ਤੁਸੀਂ ਸਾਡੇ ਜਿਹੜੇ ਬੱਚੇ ਜਿੰਨਾ ਕੁ ਰੋਜ਼ਗਾਰ ਦੇ ਸਕਦੇ ਜਦੋਂ ਝੂਠ ਬੋਲਦੇ ਹੋ ਕਿ ਅਸੀਂ ਸਾਰੇ ਬੱਚਿਆਂ ਨੂੰ ਰੋਜ਼ਗਾਰ ਦੇ ਕੇ ਵਿਦੇਸ਼ਾਂ ਜਾਣ ਤੋਂ ਰੋਕ ਦਿਆਂਗੇ ਨਹੀਂ ਰੋਕ ਸਕਦੇ ਕਿਉਂਕਿ ਕੁੱਲ ਪੰਜਾਬ ਦੀ ਜਿਹੜੀ ਇਸ ਵਕਤ ਗਵਰਨਮੈਂਟ ਜੋਬਸ ਆ ਉਹ ਸਿਰਫ 4 ਲੱਖ ਹੈਗੀ ਹੈ ਜੇ 4 ਲੱਖ ਨੂੰ ਵੀ ਪੂਰਾ ਭਰ ਦਿਓਗੇ ਜਿਹੜਾ 50% ਖਾਲੀ ਹੋਊਗਾ ਇਸ ਵਕਤ ਤੇ ਕੀ ਸਾਡੇ ਬੱਚੇ ਵਿਦੇਸ਼ਾਂ ਜਾਣ ਤੋਂ ਰੁਕ ਜਾਣਗੇ ਉਹ ਕਿਸੇ ਗੱਲ ਨਾਲ ਰੁਕਣਗੇ ਜਦੋਂ ਵਾਤਾਵਰਨ ਠੀਕ ਹੋਵੇਗਾ ਜਦੋਂ ਇੱਥੇ ਇੰਡਸਟਰੀਲਾਈਜੇਸ਼ਨ ਹੋਵੇਗੀ ਜਦੋਂ ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਖੁੱਲੇਗਾ ਸਾਡੇ ਕਿਸਾਨ ਤੇ ਸਾਡੇ ਵਪਾਰੀ ਖੁਸ਼ਹਾਲ ਹੋਣਗੇ ਜਦੋਂ ਸਾਡਾ ਮਾਲ ਗਵਾਂਢੀ ਸੂਬਿਆਂ ਦੇ ਵਿੱਚ ਬਾਏ ਰੋਡ ਕਿਉਂਕਿ ਅਸੀਂ ਲੈਂਡ ਲੌਕਡ ਸਟੇਟ ਆ ਅਸੀਂ ਸਾਡੇ ਕੋਲ ਕੋਈ ਬੰਦਰਗਾਹ ਨਹੀਂਗੀ ਸਾਡੇ ਕੋਲ ਕੋਈ ਗੁੰਜਾਇਸ਼ ਹੀ ਨਹੀਂਗੀ ਜਦੋਂ ਤੁਸੀਂ ਐਗਰੀਕਲਚਰ ਦੇ ਕੋਈ ਦੀ ਉਹਦੀ ਪ੍ਰੋਪਰ ਬਜਟ ਐਲੋਕੇਸ਼ਨ ਕਰਕੇ
ਪੰਜਾਬ ਦੇ ਵਿੱਚ ਐਗਰੀਕਲਚਰ ਨੂੰ 6 ਜਾਂ 8 ਜ਼ੋਨਾਂ ਵਿੱਚ ਵੰਡ ਕੇ ਅਲੱਗ-ਅਲੱਗ ਫਸਲਾਂ ਬਿਜਵਾ ਕੇ ਉੱਥੋਂ ਤੁਸੀਂ ਉਹਨਾਂ ਦੇ ਸਹੀ ਪ੍ਰੋਕਿਊਰਮੈਂਟ ਕਰਕੇ ਉਹਨੂੰ ਐਕਸਪੋਰਟ ਕਰੋਗੇ ਦੂਸਰੇ ਦੇਸ਼ਾਂ ਨੂੰ ਤਾਂ ਰਾਹਤ ਆਏਗੀ। ਆ ਮੂੰਗੀ ਦੀ ਤਾਂ ਤੁਸੀਂ ਦੇ ਨਹੀਂ ਸਕੇ ਜੀ, ਐਮਐਸਪੀ ਮੇਰੇ ਕੋਲ ਸਾਰਾ ਆਰਟੀਐਚ ਡਾਟਾ ਵਾ ਦੋਸਤੋ। 99% ਮੂੰਗੀ ਡਿਸਟ੍ਰੈਸ ਸੇਲ ਪ੍ਰਾਈਵੇਟ ਆੜਤੀਆਂ ਤੇ ਵਪਾਰੀਆਂ ਨੇ ਖਰੀਦੀ ਆ ਤੁਹਾਡੀ। ਜਗਰਾਓਂ ਪੁੱਛੋ, ਜਾ ਕੇ ਮੰਡੀਆਂ ਦੇ ਵਿੱਚ ਮਾਨਸਾ ਜ਼ਿਲ੍ਹੇ ਜਾ ਕੇ ਪੁੱਛੋ। 99% ਸਿਰਫ 11% ਨੂੰ ਭਗਵੰਤ ਮਾਨ ਨੇ 7275 ਰੁਪਏ ਕੁਇੰਟਲ ਦਾ ਰੇਟ ਦੇ ਸਕੇ ਨੇ। 99% ਨੇ ਵੇਚੀ, ਕਿਸੇ ਨੇ 3000 ਨੂੰ ਕੁਇੰਟਲ, ਕਿਸੇ ਨੇ 4000 ਨੂੰ ਕੁਇੰਟਲ। 20-20 ਹਜ਼ਾਰ ਰੁਪਏ ਦਾ ਘਾਟਾ ਕਿਸਾਨਾਂ ਨੂੰ ਇੱਕ ਇੱਕ ਏਕੜ ਦੇ ਵਿੱਚ ਪਿਆ ਵਾ। ਕਿਹੜੀਆਂ ਗੱਲਾਂ ਕਰਦੇ ਸੀ ਤੇ ਕਿੱਥੇ ਪਹੁੰਚੇ ਹੋਏ ਨੇ। ਮੈਂ ਤਾਂ ਤੁਹਾਨੂੰ ਸਿਰਫ ਇੱਕ ਸ਼ੀਸ਼ਾ ਦਿਖਾਉਣਾ ਚਾਹੁੰਦਾ ਸੀਗਾ ਕਿ ਇਹਨਾਂ ਦੇ ਅਸਲ ਚਿਹਰੇ ਕੀ ਨੇ। ਆਪਾਂ ਮੌਕਾ ਦਿਓ ਇਹਨਾਂ ਨੂੰ, ਹੋਰ ਦੇਖਦੇ ਹਾਂ ਆਪਾਂ, 6 ਮਹੀਨੇ ਹੋਰ ਦੇਖਦੇ ਹਾਂ। ਲੇਕਿਨ ਅਗਰ ਇਹ ਬੰਦੇ ਨਾ ਬਣਨ, ਮੇਰੀ ਸਮੂਹ ਪੰਜਾਬ ਦੇ ਗੈਰਤਮੰਦ ਲੋਕਾਂ ਨੂੰ, ਕਿਉਂਕਿ ਆਪਾਂ ਕੋਈ ਨੋਰਮਲ ਸਟੇਟ ਨਹੀਂ ਗੀ, ਸਾਨੂੰ ਸਾਡੇ ਪਿੱਛੇ ਨਿਗਾਹ ਮਾਰ ਕੇ ਦੇਖੋ, ਝਾਤ ਮਾਰ ਕੇ ਦੇਖੋ ਕਿ ਸਾਡੇ ਪੁਰਖੇ ਕੀ ਕੀ ਕਰਕੇ ਗਏ ਨੇ। ਜਦੋਂ ਲੋੜ ਪਈ, ਮਤਲਬ ਦੇਸ਼ ਦੀ ਆਜ਼ਾਦੀ ਵਿੱਚ ਤਾਂ ਆਪਣਾ ਰੋਲ ਹੈ ਹੀ ਹੈ, ਉਹ ਤੋਂ ਪਿੱਛੇ ਚੱਲ ਜਾਓ ਜਦੋਂ ਮੁਗਲਾਂ ਤੇ ਅਬਦਾਲੀਆਂ ਤੇ ਦੁਰਾਨੀਆਂ ਜਦੋਂ ਥਰ ਥਰ ਕੰਬਦਾ ਸੀ ਸਾਰਾ ਦੇਸ਼, ਉਦੋਂ ਸਾਡੇ ਹੀ ਪੁਰਖਿਆਂ ਨੇ ਉਹਨਾਂ ਦੀਆਂ ਘੋੜਿਆਂ ਦੀਆਂ ਲਗਾਮਾਂ ਫੜ ਕੇ ਉਹਨਾਂ ਨੂੰ ਗਲਤ ਕੰਮਾਂ ਕਰਨ ਤੋਂ ਰੋਕਿਆ। ਔਰਤਾਂ ਲੁੱਟ ਕੇ ਲਿਜਾਂਦੇ ਸੀ, ਉਹਨਾਂ ਨੇ ਵਾਪਸ ਕਰਾਈਆਂ। ਔਰ ਤਾਜ਼ੀ ਗੱਲ, ਸਾਡੇ ਗੁਰਦੁਆਰਾ ਸਾਹਿਬ ਆਜ਼ਾਦ ਕਰਾਏ, ਜਥੇਦਾਰ ਲਛਮਣ ਸਿੰਘ ਵਰਗਿਆਂ ਨੇ ਸ਼ਹਾਦਤ ਦੇ ਕੇ ਮਹੰਤਾਂ ਨੂੰ ਕੱਢ ਕੇ, ਜਿਹੜੇ ਕੰਜਰੀਆਂ ਰਚਾਉਂਦੇ ਸੀ, ਸ਼ਰਾਬਾਂ ਪਿਲਾਉਂਦੇ ਸੀ ਗੁਰਦੁਆਰਿਆਂ ਨੂੰ, ਕੱਢ ਕੇ ਉਹ ਮਾਰਿਆ। ਆਪਾਂ ਉਹ ਲੋਕ ਹਾਂ ਤੇ ਇਹ ਆ ਜਿਹੜੇ ਆ ਚੰਦ ਬੰਦੇ ਜਿਹੜੇ ਹੰਕਾਰੇ ਹੋਏ ਨੇ, ਆਪਾਂ ਇਹਨਾਂ ਨੂੰ ਨਹੀਂ ਟੱਕਰ ਸਕਾਂਗੇ। ਅਗਰ ਇਹ ਮਿਸਬਿਹੇਵ ਕਰਨ ਕਿਸੇ ਨਾਲ, ਮੇਰੀ ਤੁਹਾਨੂੰ ਅਪੀਲ ਹੈ, ਪਬਲਿਕ ਫੰਕਸ਼ਨ ਵਿੱਚ ਖੜੇ ਹੋਵੋ, ਇਹਨਾਂ ਦਾ ਵਿਰੋਧ ਕਰੋ, ਇਹਨਾਂ ਦੀ ਗਲਤ ਗੱਲਾਂ ਦੋ। ਉੱਥੇ ਇੱਕ ਆਦਮੀ ਖੜ ਕੇ ਕਿਸੇ ਦਾ ਵਿਰੋਧ ਕਰਦੇ ਨਾ, ਅੱਜ ਮੀਡੀਆ ਦਾ ਯੋਗ ਹੈ, ਸ਼ਰਮਿੰਦੇ ਹੋ ਜਾਣਗੇ। ਮੈਂ ਨਹੀਂ ਕਹਿੰਦਾ ਆਮ ਨੋਟ ਇਨਸਾਈਟਿੰਗ ਯੂ ਫੋਰ ਵਾਇਲੈਂਸ, ਜਸਟ ਆਪਣੀ ਜਿਹੜੀ ਫਰੀਡਮ ਆਫ ਸਪੀਚ ਆ, ਆਪਣੀ ਗੱਲ ਕਹਿਣ ਦਾ ਜਿਹੜਾ ਤਰੀਕਾ ਉਹ ਮਾਦਾ ਰੱਖੋ। ਅਗਰ ਕੋਈ ਆਦਮੀ ਪਬਲਿਕ ਪਲੇਟਫਾਰਮ ਤੋਂ ਕੋਈ ਕੰਮ ਗਲਤ ਕਰ ਰਿਹਾ, ਜਿੱਦਾਂ ਇਹ ਜਾ ਕੇ ਦਫ਼ਤਰਾਂ 'ਚ ਵੜ ਕੇ ਡਾਕਟਰਾਂ ਤੇ ਅਫਸਰਾਂ ਨੂੰ ਡਰਾਉਂਦੇ ਨੇ, ਸਾਹਮਣੇ ਖੜ ਕੇ ਇਹਨਾਂ ਦੀ ਗੱਲ ਕਰੋ। ਜੇ ਤੁਹਾਡੇ ਕਿਸੇ ਸਰਕਾਰੀ ਫੰਕਸ਼ਨ ਵਿੱਚ ਇਹ ਜਿੱਦਾਂ ਇਹ ਮਤਲਬ ਕੋਈ ਉੱਥੇ ਗਲਤ ਗੱਲ ਕਹਿ ਰਹੇ ਨੇ, ਕਿਸੇ ਨਾਲ ਕੋਈ ਮਿਸਬਿਹੇਵ ਕਰ ਰਹੇ, ਉੱਥੇ ਖੜ ਕੇ ਇਹਨਾਂ ਦਾ ਵਿਰੋਧ ਕਰੋ। ਇਹ 10 ਦਿਨਾਂ 'ਚ ਬੰਦੇ ਬਣ ਜਾਣੇ, ਜਾਣ ਹੀ ਨਹੀਂ ਗੀ। ਬਹੁਤ ਸਾਰੇ ਬੰਦੇ ਤਾਂ ਇਹਨਾਂ 'ਚ ਉਹ ਬਣੇ ਹੋਏ ਨੇ ਜਿਹੜੇ ਸ਼ਾਇਦ ਸਰਪੰਚ ਬਣਨ ਦੇ ਕਾਬਿਲ ਵੀ ਨਹੀਂ ਸੀਗੇ, ਕਾਉਂਸਲਰ ਬਣਨ ਦੇ ਕਾਬਿਲ ਵੀ ਨਹੀਂ ਸੀਗੇ, ਜਿਹਨੂੰ ਪੰਜਾਬੀ 'ਚ ਕਹਿੰਦੇ ਤੁੱਕਾ ਲੱਗ ਗਿਆ ਹੋਇਆ ਵਾ। ਔਰ ਹੁਣ ਇਹ ਲੋਟਸ ਲੋਟਸ ਕਰੀ ਜਾਂਦੇ ਨੇ, ਵਿਧਾਨ ਸਭਾ ਦਾ ਟਾਈਮ ਜ਼ਾਇਆ ਕਰ ਰਹੇ ਨੇ। ਕਰਾਓ ਪੰਜਾਬ ਦੇ ਵਿਧਾਨ ਸਭਾ ਦਾ ਮਸਲਾ ਸੈਸ਼ਨ, ਕਰਾਓ SYL ਦੇ ਉੱਤੇ, ਤੁਹਾਡਾ ਪਤਾ ਲੱਗੇ। ਤੁਹਾਡਾ ਜਿਹੜਾ ਸੁਸ਼ੀਲ ਗੁਪਤਾ ਜਿਹੜਾ ਮੈਂਬਰ ਹੈ ਰਾਜ ਸਭਾ, ਉਹ ਤਾਂ ਰੋਜ਼ ਕਹਿ ਰਿਹਾ ਜਾ ਕੇ ਕਿ ਹਮ ਤੋ ਹਰਿਆਣਾ ਕੇ ਹਰ ਘਰ ਮੇ SYL ਕਾ ਪਾਣੀ ਦੇਂਗੇ। ਇਹ ਤੁਹਾਡੀ ਦਲੀਲ ਹੈਗੀ ਆ SYL ਦੇ ਸਾਡੇ ਪਾਣੀਆਂ ਦੇ ਉੱਤੇ, ਮਸਲੇ ਦੇ ਉੱਤੇ? ਕਰਾਓ ਸੈਸ਼ਨ ਬੇਅਦਬੀਆਂ ਦੇ ਉੱਤੇ, ਕਰਾਓ ਨਸ਼ਿਆਂ ਦੇ ਉੱਤੇ, ਕਰਾਓ ਕਿਸਾਨ ਆਤਮਹੱਤਿਆਂ ਦੇ ਉੱਤੇ, ਕੌਣ ਭੱਜਦਾ ਇਸ ਸੈਸ਼ਨ ਦੇ ਉੱਤੋਂ? ਪਰ ਤੁਸੀਂ ਇੱਕ ਬੋਗਸ ਗੱਲ ਬਣਾ ਕੇ 92 MLAਂ ਦੇ ਬਾਵਜੂਦ ਤੁਸੀਂ ਗੱਲ ਸ਼ੋਰ ਮਚਾਈ ਜਾਂਦੇ ਸਾਡੀ ਪਾਰਟੀ ਨੂੰ ਖਰੀਦਿਆ। ਕਿਹੜੀ ਕਮਲੀ ਪਾਰਟੀ ਹੋਊਗੀ ਜਿਹਦੇ 2 ਮੈਂਬਰ ਆ ਜੀ, ਤੇ ਉਹ 57 ਹੋਰ ਉਹਨੂੰ ਚਾਹੀਦੇ ਹੋਣਗੇ? ਫਿਰ ਇਹਨਾਂ ਝੂਠ ਵੜਿਆ ਗਿਆ। ਹਰਪਾਲ ਚੀਮਾ ਕਹਿੰਦਾ 35 MLAਂ ਨੂੰ ਖਰੀਦ ਰਹੇ ਜੀ, 1375 ਰੁਪਇਆ ਕਰੋੜ ਰੁਪਇਆ ਰੱਖਿਆ, ਜਿੱਦਾਂ ਇਹਨੂੰ ਗਣਾ ਕੇ ਰੱਖੇ ਹੁੰਦੇ ਉਹਨਾਂ ਨੇ ਪਾਸੇ ਦੇ ਉੱਤੇ। ਕੇਜਰੀਵਾਲ ਕਹਿੰਦਾ ਜੀ 10-12 ਨੂੰ ਖਰੀਦ ਰਹੇ ਨੇ, ਭਗਵੰਤ ਸਿੰਘ ਮਾਨ ਕਹਿੰਦਾ ਜੀ 5-7 ਨੂੰ ਖਰੀਦਣੇ। ਉਹ ਝੂਠ ਬੋਲਣ ਲੱਗੇ, ਘੱਟੋ ਘੱਟ ਆਪ ਤਾਂ ਇਕੱਠੇ ਹੋ ਜਾਇਆ ਕਰੋ। ਸੋ ਮੈਂ ਤਾਂ ਸਿਰਫ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਅੱਜ ਇਹਨਾਂ ਦਾ ਸਰਾਸਰ ਝੂਠ ਤੇ ਆਧਾਰਿਤ, ਔਰ ਜਦੋਂ ਰੇਤਾ ਦੇ ਢੇਰ ਦੇ ਉੱਤੇ ਖੜ ਕੇ ਤੁਸੀਂ ਰਾਜਨੀਤਿਕ ਉਹਨੇ ਥੱਲਿਓ ਖੁਰ ਜਾਣੀ ਇੱਕ ਦਿਨ ਬਿਲਕੁਲ ਇੱਦਾਂ, ਔਰ ਮੂੰਹ ਪਾਰ ਡਿੱਗੋਗੇ ਤੁਸੀਂ। ਹਲੇ ਵੀ ਤੁਹਾਨੂੰ ਲੋਕਾਂ ਨੇ ਮੈਂਡੇਟ ਦਿੱਤਾ ਹੈ, ਡੂ ਸਮ ਗੁੱਡ ਵਰਕ। ਤੁਸੀਂ ਜਾ ਕੇ ਪਿੰਡਾਂ 'ਚ ਪਿਛਲੇ 6 ਮਹੀਨਿਆਂ 'ਚ ਇੱਕ ਇੱਟ ਨਹੀਂ ਲੱਗੀ। ਅੱਜ ਜਿਹੜੀ ਰੇਤਾ ਸ਼ੋਰ ਮਚਾਉਂਦਾ ਇਹਨਾਂ ਦਾ ਮਿਨਿਸਟਰ, ਕਿ ਮਾਈਨਿੰਗ ਬੰਦ ਕਰਾਤੀ ਆ, ਅੱਜ ਰੇਤਾ ਮਿਲ ਹੀ ਨਹੀਂ ਦੀ। ਪਹਿਲੀ ਗੱਲ ਤਾਂ ਅਗਰ ਮਿਲਦੀ ਤਾਂ 8000 ਰੁਪਏ ਸੈਂਕੜਾ ਵਾ, ਜਿਹੜੀ ਕਿਸੇ ਵੇਲੇ 2000 ਰੁਪਏ ਸੈਂਕੜੇ ਵੱਧ ਤੋਂ ਵੱਧ ਰੇਟ ਵਿੱਚ ਵਿਕੀ ਆ ਕਾਂਗਰਸ ਦੇ ਰਾਜ ਵਿੱਚ। ਕਹਿੰਦੇ ਜੀ ਮਾਈਨਿੰਗ ਬੰਦ ਕਰਾਤੀ, ਹਮ 20,000 ਕਰੋੜ ਰੁਪਇਆ ਲੈ ਕੇ ਆਏਗੇ। ਸਾਰੇ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਦੀ ਰਿਪੋਰਟਸ ਕੰਪਲੇਂਟਸ ਅਸੀਂ ਨਹੀਂ ਕੀਤੀਆਂ, ਫੌਜ ਨੇ ਕੀਤੀਆਂ ਨੇ, PSF ਨੇ ਕੀਤੀਆਂ ਹਾਈ ਕੋਰਟ ਦੇ ਵਿੱਚ। ਔਰ ਬਰਸਾਤ ਦੇ ਮੌਸਮ ਵਿੱਚ 1 ਜੁਲਾਈ ਤੋਂ ਲੈ ਕੇ 31 ਸਪਟੈਂਬਰ ਤਾਈਂ ਨੋਟ ਲੈਜੀਟੀਮੇਟ ਸਾਈਟਸ ਵੀ ਮਾਈਨਿੰਗ ਨਹੀਂ ਕਰ ਸਕਦੀਆਂ ਸਾਰੇ ਪੰਜਾਬ ਦੇ ਵਿੱਚ। ਸ਼ਿਕਾਇਤਾਂ ਉਹ ਕਰ ਰਹੇ ਨੇ, ਅਸੀਂ ਨਹੀਂ ਕਰ ਰਹੇ। ਸਾਡੀ ਤਾਂ ਸ਼ਾਇਦ ਗੱਲ ਕਹਿਣਗੇ ਜੀ ਸਾਡੇ ਪੋਲੀਟੀਕਲ ਓਪੋਨੈਂਟਸ ਨੇ। ਸੋ ਦੋਸਤੋ ਤੁਹਾਡੇ ਸਾਹਮਣੇ ਸਾਰੀ ਗੱਲ ਹੈਗੀ ਆ, ਔਰ ਮੇਰੀ ਬੁੱਕਰ ਵਾਲਿਆਂ ਨੂੰ ਬੇਨਤੀ ਆ, ਜੇ ਤੁਹਾਨੂੰ ਸੱਦਦਾ ਸਾਡੇ ਵੀਡੀਓ ਪੇਜ ਦੇ ਉੱਤੇ ਆਉਣ ਤੇ, ਤੁਸੀਂ ਆਣ ਕੇ ਉੱਥੇ ਗਾਲੀ ਗਲੋਚ ਕਰਦੇ ਹੋ, ਸਟੇ ਅਵੇ ਫਰੋਮ ਮਾਈ ਵੀਡੀਓਸ। ਔਰ ਦੂਸਰੀ ਗੱਲ ਕਿ ਜਿਹੜੇ ਤੁਸੀਂ ਲੜਦੇ ਹੋ, ਮੈਂ ਭੈਣ ਰਿਪੀਟਡਲੀ ਕਹਿੰਦਾ ਵਾਂ, ਤੁਹਾਨੂੰ ਕਦੀ ਕਿਸੇ ਨੇ ਪੁੱਛਿਆ? ਮੈਂ ਦੇਖਦਾ 5-5, 6-6 ਸਾਲ ਦੇ ਲੋਕੀ ਤਰਲੋ ਮੱਛੀ ਹੋਈ ਜਾਂਦੇ ਇਹਨਾਂ ਦੇ ਕਰਕੇ, ਗਾਲਾਂ ਖਾਂਦੇ ਵੀ ਨੇ, ਕੱਢਦੇ ਵੀ ਨੇ, ਗਲਤ ਗੱਲਾਂ ਲਿਖਦੇ ਨੇ। ਨੌਕਰੀਆਂ ਦੇਣ ਵੇਲੇ ਤਾਂ ਬਾਹਰਲੇ ਆਣ ਕੇ ਦਿੱਲੀਓਂ ਤੇ ਰਾਜਸਥਾਨ ਤੋਂ ਤੇ ਤੁਹਾਡੇ ਹਰਿਆਣੇ ਵਾਲੇ ਲੈ ਗਏ ਨੇ ਨੌਕਰੀ। ਤੁਹਾਨੂੰ ਤਾਂ ਲਾਂਤ ਹੋਣੀ ਚਾਹੀਦੀ ਹੈ, ਦਰੀਆਂ ਤੁਸੀਂ ਚੱਕਦੇ ਰਹਿ ਗਏ, ਝੋਲੇ ਤੁਸੀਂ ਫੜਦੇ ਰਹਿ ਗਏ, ਬਣਨ ਵੇਲੇ ਕੋਈ ਹੋਰ ਹੀ ਆਣ ਕੇ ਲੈ ਗਏ ਨੇ।
ਸੋ ਇਹ ਸਾਰੀ ਗੱਲ ਹੈ ਕਿ ਕੰਡਕਟ ਆਪਣਾ ਠੀਕ ਹੋਣਾ ਚਾਹੀਦਾ। ਠੀਕ ਹੈ, ਤੁਹਾਨੂੰ ਐਮਐਲਏ ਬਣਾਤਾ, ਤੁਹਾਨੂੰ ਮਿਨਿਸਟਰ ਬਣਾਤਾ, ਤੁਹਾਨੂੰ ਖੁਦਾ ਥੋੜੋ ਬਣਾਤਾ ਕਿਸੇ ਨੇ, ਤੁਸੀਂ ਤਾਂ ਰੱਬ ਬਣ ਕੇ ਬਹਿ ਗਏ ਹੋ ਜ਼ਮੀਨ ਤੇ। ਆਓ ਥੱਲੇ ਔਰ ਬੰਦਿਆਂ ਵਾਂਗੂ ਕੰਮ ਕਰੋ ਔਰ ਬੰਦਿਆਂ ਵਾਂਗੂ ਬਿਹੇਵ ਕਰੋ। ਇਹ ਅੱਜ ਦਾ ਮੇਰਾ ਤੁਹਾਡੇ ਨਾਲ ਸੁਣਾ ਸੀ। ਅਗਰ ਠੀਕ ਲੱਗੀਆਂ ਗੱਲਾਂ ਕਾਈਂਡਲੀ ਸ਼ੇਅਰ ਮਾਈ ਵੀਡੀਓਜ਼ ਟੂ ਆਲ ਯੋਰ ਫਰੈਂਡ ਸਰਕਲ। ਥੈਂਕ ਯੂ ਸੋ ਮਚ। ਸੁਖਪਾਲ ਸਿੰਘ ਖਹਿਰਾ।